अनगिनत लातादाद दुरूद व सलाम सैयदुल अव्वलीन वल आखिरीन इमामुल अंबिया वल मुरसलीन शफीउल मुज़नबीन रहमतुल लिल आलमीन हज़रत मुहम्मदुर रसूलुल्लाह सल्लल्लाहु तआला अलैहि व आलिहि वसल्लम दी ज़ात अक़दस व अतहर बेहतर व बरतर बुलंद व बाला और अफजल व आला थे, जो हर लिहाज नाल इस कायनात के अंदर अल्लाह ताला दी ज़ात तो इलावा हर एक नालों अफजल ने, हर एक नालों उच्चे ने, हर एक नालों बेहतर ने और बेहतरीन ने, अफजल तरीन ने। हमदो सना और दुरूद व सलाम तो बाद दुआ है कि रब्बुल आलमीन सहाबा कराम रिजवानुल्लाह ताला अलैहिम अजमाईन, ताबईन तबा ताबईन, आइम्मा मुहद्दिसीन मुज्तहिदीन मुफस्सरीन मुहक्किकीन उलमा सुलहा अतकिया और औलिया अलगर्ज इलाहुल आलमीन अपने तमाम नेकोकार बंदियां ते अपनियां बेशुमार रहमतां नाजल फरमाए। हज़रीन सामईन गिरामी, कुरान करीम सूरह अहज़ाब दी इस आयत मुबारक दी रोशनी अंदर गुज़श्ता दो खुतबात जुमातुल मुबारक दे अंदर नबी करीम सल्लल्लाहु ताला अलैहि व आलिहि वसल्लम दी मसनून नमाज दा तज़किरा कुरान व हदीस दी रोशनी अंदर तुसां दे सामने कीता गया है कि जिस तरह सारी जिंदगी मुसलमान नूं अल्लाह दे पाक पैगंबर अलैहिस्सलाम दी सुन्नत दे मुताबक तरीके दे मुताबक गुजारन दा हुक्म है, वो मुआमलात दुनियावी होन या दीनी कारोबारी होन या गैर कारोबारी, वो मुआमलात रिश्तेदारी दे होन या गैर रिश्तेदारी दे, वो मुआमलात इबादत दे होन या दुनिया दे किसे होर मसले दे होन, कुरान करीम ने वाज़े तौर ते इरशाद फरमा दिता है लक़द कान लकुम फी रसूलिल्लाह उस्वतुन हसना। मेरे महबूब सल्लल्लाहु अलैहि वसल्लम दी जिंदगी तुहाडे वास्ते बेहतरीन नमूना है। जिंदगी दे हर हिस्से दे अंदर मेरे महबूब दी जिंदगी नमूना है। बचपन होए, लड़कपन होए, जवानी होए, बुढ़ापा होए, दिन होए, रात होए, सुबह होए, शाम होए, जंग होए या अमन होए, हज होए, ज़कात होए, रोज़ा होए, तमाम तर मुआमलात दे अंदर फरमाया लक़द कान लकुम फी रसूलिल्लाह उस्वतुन हसन। जिस वक्त दायरा इस्लाम दे अंदर तौहीद और रिसालत दा इकरार करदे हो, दायरा इस्लाम दे अंदर दाखिल हुंदे हो, दायरा इस्लाम दे अंदर दाखिल होण दे दो दरवाजे उबूर करदे हो, पहला दरवाजा तौहीद दा, दूसरा दरवाजा रिसालत रसूलुल्लाह दा। इस दरवाजे तो बाद जिस दरवाजे तो गुजरना जे
उस दरवाजे का नाम वाकीम उस्सला है, इकाम उस्सला। तौहीद और रिसालत दे इकरार तो बाद इस्लाम दी अहम तरीन इबादत, अहम तरीन बुनियाद, अहम तरीन सुतून जिदे उत्ते इस्लाम दी बिल्डिंग खड़ी है उदा नाम नमाज है। बैन अल अब्द व बैन अल कुफर तर्क सला, कुफर इस्लाम के दरमियान अगर कोई चीज है, कोई पर्दा है, कोई दीवार है, कोई फर्क है, तो उदा नाम नमाज है। और नमाज केड़ी, पिछले खुतबात अंदर बार बार ए हदीस पाक तुसी समात फरमा चुके हो कि नमाज केड़ी, सल्लू कमा रअयतुमूनी उसल्ली। नमाज उस तरह पढ़नी जे जिस तरह मेरे आका फरमाते ने मैनू पढ़ते वेख्या जे। सहाबा ने पढ़ी, सहाबा ने पिछे पढ़ी, सहाबा ने आप नू कल्या पढ़द्या वेख्या, सहाबा ने मगरब पढ़द्या वेख्या, सहाबा ने इशा पढ़द्या वेख्या, सहाबा ने फजर ते जोहर ते असर पढ़द्या वेख्या। सहाबा जिमें जिमें पढ़ते जाते ने मेरे मुस्तफा का तरीका याद भी करते जाते ने ते लोगों तक बयान भी करते जाते ने। सल्लू कमार आई तो मुनी उस खली। और फिर फरमाया लोगो नमाज नो मजाक ना समझिया जे। जिस वेले बंदा आके नमाज शुरू करता है इस अल्लाह अकबर दी सदा बुलंद करता है, अल्लाह अकबर, इस तकबीर नू तकबीर तहरीमा कहिंदे ने। तकबीर तहरीमा दा मतलब ए वे कि अल्लाह अकबर कहन तो बाद जिस वेले नमाज शुरू कर ली है सारियां चीज़ां तेरे ते हराम हो गईयां ने। गल्लां करनियां हराम, खाना पीना हराम, गलती करना हराम, सारियां चीज़ां हराम हो गई ने। हुण अल्लाह दे दरबार अंदर खड़ा है, अपने अल्लाह नाल गुफ्तगू करनी है, अपने अल्लाह कोलों मंगना है, अपने अल्लाह नाल सरगोशी करनी है। इसे वास्ते ही ते मेरे आका सल्लल्लाहु अलैहि वसल्लम ने फरमाया है जिस वेले बंदा नमाज अंदर आके खड़ा हो जाता है अल्लाह अकबर कह लेंदा है, हाथ बन लेंदा है, अल्लाह दे दरबार अंदर हाजिर हो जाता है, ते अपनी जुबान तो जिस वेले कहिंदा अल्हम्दुलिल्लाहि रब्बिल आलमीन अर्रहमानिर रहीम मालिक यौमिद्दीन। अल्लाह रब्बुल आलमीन फरमांदे ने जिस वेले बंदा कहिंदा अल्हम्दुलिल्लाहि रब्बिल आलमीन, अर्श वाला रब फरमांदा हामिदानी अब्दी। गाफल नहीं रब तेरा, रब हर हालत विच वेंदा। अल्लाह ताला सुनदे भी ने, अल्लाह ताला वेंदे भी ने। जिस वेले तू कहना अपनी जुबान तो अल्हम्दुलिल्लाहि रब्बिल आलमीन, अर्श वाला रब फरमांदा हामिदानी अब्दी। ओ मेरे फरिश्ते, ओ मेरा बंदा, मेरिया तारीफा प्या करदा जे। वाइदा काला अर्रहमान रहीम, जिस वेले आंदा अर्रहमान रहीम, मेरे बंदे ने मेरिया सनावां बयान कीतियां ने, मेरे बंदे ने मेरिया तारीफां कीतियां ने। वाइदा काला अल अब्दो मालिक यौमिद्दीन, जिस वेले बंदा आंदा है मालिक यौमिद्दीन, हिसाब दे दिन दा मालिक होवे, अल्लाह फरमांदे ने मज्जदानी अब्दी।
मेरे बंदे ने मेरी बुजुर्गी बयान की है, मेरे बंदे ने मैनू वड्डा आख्या है, मेरे बंदे ने सारे नालों मैनू उच्चा आख्या है। तो जिस वेले किसी को जाइए तो जाके तारीफा करिए, पहला तारीफा करे बाद सवाल करिए, तो वह सवाल जल्दी कबूल हो जाता है। यो ही तरीका है नमाज अंदर, जिस वेले बंदा आके पहला अपने रब की तारीफ करता है, रब की शना बयान करता है, रब की बुजुर्गी बयान करता है, रब दियां तारीफा बयान करके बाद आंदा इय्याका नअबुदु व इय्याका नस्तईन। मेरे मालका तेरे दर ते आया वा, ओ तारीफा वालिया मालका, सुनावा वालिया मालका, बुजुर्गिया वालिया मालका, क्यामत दिन दिया मालका, ए अल्लाह तेरे दरबार अंदर आया वा कदे वास्ते, इय्याका नअबुदु व इय्याका नस्तईन। तेरे कोल मंगन आया, तेरी इबादत करना वा, तेरे कोल मंगन आया वा, इहदिनस सिरातल मुस्तकीम। रब दियां तारीफां करन तो बाद अपने रब कोलो मंगदा है इहदिनस सिरातल मुस्तकीम, सिद्धा राह विखा दे, सिद्धा रस्ता विखा दे अल्लाह, सिद्धा रस्ता विखा दे। जो रस्ते ते बंदा पै जाए, सीधे रस्ते ते पै जाए, मंजिल आ ही जाया कर दी है। जो सीधे रस्ते ते बंदा चढ़ जाएगा, रब राजी हो के रहेगा। इहदिन सिरातल मुस्तकीम सिरातल लजीना अनअमत अलैहिम गैरिल मग़ज़ूब अलैहिम वलद्दाली। रब नाल गल्लां करनियां ने, रब नाल आके खलो गया है, इहदियां हुण कालां अपने मालक नाल मिल गईयां ने। इस वास्ते मेरे आका अलैहि सलातो सलाम ने इरशाद फरमाया, लोगो नमाज दे अंदर उसको फिसरा, नमाज दे अंदर सुकून करया करो, नमाज दे अंदर हरकतां करनियां, नमाज दे अंदर पैर उठा के दोबारा रखना, जगह बदलनी, नमाज दे अंदर बाजू उठाने, नमाज दे अंदर इधर उधर देखना। मेरे आका फरमांदे ने उसको फिसला, नमाज अंदर सुकून करया करो, एवं हरकतां करनिया, बाल खुड़कने, दाढ़ी मुबारक नू छेड़ना, अपनिया टोपियां सिद्धियां करनिया, कपड़े सिद्धे करने, ये सारिया नमाज दे खिलाफ ने, नमाज दे अदब दे खिलाफ ने, मेरे पैगंबर दी सुन्नत दे खिलाफ ने, मेरे पैगंबर दे तरीके दे खिलाफ ने। मेरे आका फरमांदे ने उसको फिसला, नमाज दे अंदर सुकून करया करो, आराम दे नाल नमाज पढ़िया करो। अगली गलती लोग करते ने बार दफा, नमाज पढ़द्या पढ़द्या अपनी नज़र जड़ी है आसमान वल चुक लेंदे ने, नमाज पढ़द्या वे अपनी नज़र जमीन ते होनी चाहिदी है, सजदे दी जगह उत्ते होनी चाहिदी है या सामने होनी चाहिदी है। नमाज दे अंदर जिस वेले नज़र उठाएगा, नमाज दे अंदर आसमान की तरफ नज़र उठाना मामूली लोग समझते ने, लेकिन गौर करिया जे अल्लाह दे पाक पैगंबर अलैहिस्सलाम ने फरमाया, मा बालो अक्वामिल यरफ़ऊना अबसारहुम इलस्समा। कौम का की हाल है, लोगों का की हाल है, ये मेरे आका मुहम्मद रसूलुल्लाह सल्लल्लाहु अलैहि वसल्लम दा तबलीग करन दा तरीका है, उदुउ इला सबील रब्बिका बिल हिकमा वल मौइज़तिल हसना। अल्लाह फरमांदे ने मेरे सोने नबी अपने रब दे दीन दी दावत दे बिल हिकमा, हिकमत दे नाल, दनाई दे नाल, ओ कायनात दियां सारियां दनाइयां, सारी कायनात दियां हिकमतां मेरे रब ने मेरे सोने नबी नू दे के भेजिया है। कमा अरसलना फीकुम रसूलम मिलकुम यतलू अलैकुम आयातिना वयुज़क्कीकुम वयुअल्लिमुकुम मुल किताब वल हिकमा।
حکمت کی ہے۔ میرے آقا نے علیہ السلام پچھلے جمعے بھی میں ایک بیان کیتی سی حدیث پاک کہ صف دے دوران ایک بندہ آگاہ ہو کے کھلوتا ہے، اللہ دے پاک پیغمبر علیہ السلام والسلام نے اونوں خاص کر کے نہیں آکھیا بھائی تینوں کی گل ہے، پیچھا ہو جا اگے ہو جا تاکہ نشانہ نہ بنے، لوگ مذاق نہ اڑان، کسے نو کہہ دئیے تے لوگ ہسنا شروع کر دیندے نے، لے بابا ایدی بستی ہوئی ہے، اللہ یعوذ باللہ، نہیں نہیں، میرے پیغمبر علیہ الصلوۃ والسلام نے اونوں ویکھیا تے آ فرمان رہے ہیں عباد اللہ، اوے اللہ دے بندے ہو، ہن اودے وچ سارے آ گئے نے، کلے نو خطاب نہیں کیتا، اللہ دے بندے ہو، سارے متوجہ ہو گئے، میرے آقا فرما دینے لا تسبن صفوفکم، او اللہ دے بندے ہو صفاں برابر کیتیا کرو، برابر صفاں بنایا کرو، سارے نو پتہ لگ، ایتھے بھی میرے آقا فرما دینے ما بال اقوام، لوگاں دا کی حال ہے، لوگ کی کر دینے، اے طریقہ میرے محبوب سونے نبی کی فرما رہے نے، کی کر دے رہے لوگ، یرفعون یرفعون اپنیاں اٹھان دے نے نظرہ، یرفعون آسمان دی طرف اپنیاں نظرہ، یرفعون ابصارہم الیسما، اونا لوگاں دا کی حال ہے جڑے نماز اندر اپنیاں نظرہ آسمان والے اٹھان دے، تبلیغ دا انداز، اور میرے آقا علیہ صلی اللہ علیہ وسلم نے فَشْتَدَّ قَوْلُهُ فِي ذَلِكَ، آپ نے اس گل دے اندر اینی سختی بیان کیتی، آسمان وال نماز دی حالت دے اندر آسمان دی طرف نظر اٹھانو، میرے آقا نے اینا سختی نال بیان فرمایا، اللہ دے پاک پیغمبر فرماندے نے حَتَّى قَال، آپ نے ایتھو تک فرما دیتا، لَيَنْتَهُنَّ عَنْ ذَلِكَ اَوْ لَتَخْتَفُنَّ أَبْصَارَهُمْ، لوگوں اس گل تو باز آ جاؤ مگر نہ تو ہڈیاں نظرہ رب ضائع کر دے وے گا، نماز چاہے تو بندہ منہ چکے کہ بندے ہن ایتھو اندازہ لاؤ، مثال دے کسے بندے کو جاؤ، کسے افسر کو جاؤ، باپ دے سامنے کھڑے ہو جاؤ، استاد دے سامنے کھڑے ہو جاؤ، استاد دے سامنے کوئی گل لے کے جاؤ، باپ دے سامنے کوئی گل لے کے جاؤ، کسے افسر دے سامنے گل لے کے جاؤ، وہ تہاڈے نال گل کردا ہوے، تسی اودے نال گل کردے ہوے تے تسی کدی ادھر ویکھو، کدی ادھر ویکھو، کدی ادھر دھیان ہی نہ کرو، افسر بھی ناراض ہوئے گا، باپ بھی ناراض ہوئے گا، بڑا بھی ناراض ہوئے گا، یار گل میرے نال کر، ادھر کی ویندا، اللہ اکبر، فرمایا میرے سامنے کھڑے ہوئے ہو اس کو نو فی الصلاۃ، نماز اندر سکون، آسمان دی طرف نہیں دیکھنا، اللہ اکبر، نماز دے اندر ایک غلطی ہور لوگ کرتے، نماز اندر کھڑے نے، جمائی آ گئی، بس ہی آ گئی، اللہ دے پاک پیغمبر محمد الرسول اللہ صلی اللہ علیہ وسلم نے ارشاد فرمایا، حضرت ابو سعید خدری رضی اللہ تعالی عنہ بیان کر دینے، مسلم شریف دی روایت ہے، فرمایا اذا تصاحب احدکم فی الصلاۃ فلیقظم ما استطاع فان الشیطان یدخل، لوگو جے تانو جمائی آ جائے، بس ہی آ جائے نماز دے اندر، چاہو تے اونوں روک لو، چنگی طرح اونوں روکن دی کوشش کرو، اونوں پی جاؤ، منہ نہ کھولو، فَإِنَّ الشَّيْطَانَ يَدْخُلْ، اگر منہ کھولو گے تو شیطان داخل ہو جائے گا، شیطان داخل ہو جائے گا، ہن شیطان ادا مطلب ہے تو نہیں کہ بندے اندروں شیطان تہاڈے اندر داخل ہو جائے گا، کوئی بندہ شرارت کردہ ہوئے نا، شرارت کردہ ہوئے تو اسی آنے ادھے اندر آج شیطان حاضر ہویا ہے، منہ کھولو گے ہاں کرو گے، منہ اندر کوئی چیز بھی جا سکتی ہے،
ਤੁਹਾਡੀਆਂ ਚਬਾੜਾਂ ਵੀ ਇੱਕ ਦੂਜੇ ਤੇ ਚੜ ਸਕਦੀਆਂ ਨੇ। ਮੇਰੇ ਪੈਗੰਬਰ ਨੇ ਹਕਮਤ ਸਿਖਲਾਈ ਹੈ, ਬਾਯੂ ਅਲਿਮੁਕੁਮ ਅਲਕਿਤਾਬ ਬਲ ਹਕਮਾ ਬਾਯੂ ਅਲਿਮੁਕੁਮ ਮਾ ਲਮ ਤਕੂਨੂ ਤਅਲਮੂ। ਹਕਮਤ ਕੀ ਹੈ? ਮੇਰੇ ਆਕਾ ਫਰਮਾਉਂਦੇ ਨੇ ਨਮਾਜ਼ ਅੰਦਰ ਜਮਾਈ ਆ ਜਾਏ, ਰੋਕਣ ਦੀ ਕੋਸ਼ਿਸ਼ ਕਰੋ, ਜਬ ਤੱਕ ਤਾਕਤ ਰੋਕ ਲਵੋ। ਫਇਨਸ ਸ਼ੈਤਾਨ ਯਦਖਲ, ਅਗਰ ਐਸਾ ਨਹੀਂ ਕਰੋਗੇ ਤੁਹਾਡੇ ਦਿਲ ਅੰਦਰ ਸ਼ੈਤਾਨ ਵਸਵਸਾ ਪਾ ਦੇਵੇਗਾ, ਤੁਹਾਡੇ ਖਿਆਲ ਬਦਲ ਦੇਵੇਗਾ, ਨਮਾਜ਼ 'ਚੋਂ ਧਿਆਨ ਹੀ ਤੁਹਾਡਾ ਦੂਰ ਕਰ ਦੇਵੇਗਾ। ਇਸ ਵਾਸਤੇ ਨਮਾਜ਼ ਅੰਦਰ ਇਹ ਵੀ ਗਲਤੀ ਨਹੀਂ ਕਰਨੀ ਚਾਹੀਦੀ, ਜਿਸ ਵੇਲੇ ਬਾਸੀ ਆ ਜਾਏ ਤੇ ਰੋਕਣੀ ਚਾਹੀਦੀ। ਅੱਲਾ ਦਾ ਕੁਰਾਨ ਆਂਦਾ ਲਕਦ ਕਾਨਾ ਲਕੁਮ ਫੀ ਰਸੂਲਿਲਾਹੀ ਉਸਵਤੁਨ ਹਸਨਾ। ਅੱਲਾਹੁ ਅਕਬਰ। ਨਮਾਜ਼ ਨਮਾਜ਼ ਫੱਲੂ ਕਮਾਰ ਆਈ ਤੁਮੂਨੀ ਉਸਲੀ। ਫਿਰ ਨਮਾਜ਼ ਪੜ੍ਹਦਿਆਂ ਬੰਦਾ ਕੱਪੜੇ ਸਿੱਧੇ ਕਰਦਾ, ਸਜਦੇ ਜਾਣ ਲੱਗਿਆ ਕਈ ਬੰਦੇ ਐਵੇਂ ਤਮ ਸਿੱਧਾ ਕਰਕੇ ਗੋਡਿਆਂ ਦੇ ਵਿੱਚ ਰੱਖਦੇ ਨੇ, ਕਦੀ ਉੱਤੇ ਕਰਦੇ ਨੇ। ਨਮਾਜ਼ ਅੰਦਰ ਨਾ ਕੱਪੜਿਆਂ ਨੂੰ ਸਮੇਟਣਾ ਹੈ, ਨਾ ਆਪਣੇ ਬਾਜ਼ੂ ਜਿਹੜੇ ਨੇ ਉਹਨਾਂ ਨੂੰ ਆਪਣੇ ਬਾਲਾਂ ਨੂੰ ਸਹੀ ਕਰਨਾ ਹੈ। ਉਹ ਮੇਰਾ ਨਬੀ ਸੱਲੱਲਾਹੁ ਅਲੈਹਿ ਵਸੱਲਮ ਯਸਜੂਦਾ ਅਲਾ ਸਬਅਤਿ ਅਵਾਇਲ ਵਲਾ ਯਕੁਫ ਸ਼ਅਰਨ ਵਲਾ ਸੌਬਨ। ਅੱਲਾ ਦੇ ਪਾਕ ਪੈਗੰਬਰ ਅਲੈ ਸਲਾਮ ਨੂੰ ਅੱਲਾ ਨੇ ਹੁਕਮ ਦਿੱਤਾ ਹੈ, ਉਹ ਮੇਰਾ ਨਬੀ ਓ ਨਬੀ ਨੂੰ ਅੱਲਾ ਨੇ ਹੁਕਮ ਦਿੱਤਾ ਹੈ, ਹੁਕਮ ਹੈ ਅੱਲਾ ਦਾ ਹੁਕਮ ਹੈ ਕਿ ਅਯਸ ਜੋਦਾ ਅਲਾ ਸਭ ਅਤੇ ਆਜ਼ਾਇਲ ਸੱਤਾਂ ਅਜ਼ਾ ਉੱਤੇ ਸਜਦਾ ਕਰੇ। ਕਿੰਨਿਆਂ ਅਜ਼ਾ ਉੱਤੇ? ਸੱਤਾਂ ਅਜ਼ਾ ਉੱਤੇ, ਸੱਤਾਂ ਹੱਡੀਆਂ ਉੱਤੇ। ਇੱਕ ਹਦੀਸ ਦੇ ਲਫ਼ਜ਼ ਨੇ ਅਜ਼ਮਿਲ ਸੱਤਾਂ ਹੱਡੀਆਂ ਉੱਤੇ ਸਜਦਾ ਕਰੇ, ਦੋ ਬਾਜ਼ੂ ਦੋ ਗੋਡੇ ਦੋ ਜਨਾਬ ਪੈਰ ਛੇ ਅਤੇ ਮੱਥਾ ਅਤੇ ਨੱਕ ਇਹ ਪਾ ਕੇ ਸੱਤ ਬਣਦੀਆਂ ਨੇ। ਮੇਰੇ ਪੈਗੰਬਰ ਨੂੰ ਇਹ ਹੁਕਮ ਮਿਲਿਆ ਹੈ ਕਿ ਸੱਤ ਚੀਜ਼ਾਂ ਜ਼ਮੀਨ 'ਤੇ ਲਾ ਕੇ ਸਜਦਾ ਕਰੇ। ਅੱਲਾਹ ਔਰ ਇਸੇ ਹਦੀਸ ਦੇ ਲਫ਼ਜ਼ ਨੇ ਵਲਾ ਯਕੁਫ ਸ਼ਅਰਨ ਆਪਣੇ ਬਾਲ ਵੀ ਦਰੁਸਤ ਨਾ ਕਰੇ, ਵਲਾ ਸੌਬਨ ਔਰ ਆਪਣੇ ਕੱਪੜੇ ਵੀ ਦਰੁਸਤ ਨਾ ਕਰੇ। ਸਜਦਾ ਦਰੁਸਤ ਕਰ ਲਓ ਲੋਗੋ, ਸਜਦੇ ਦੇ ਅੰਦਰ ਅੱਲਾ ਦੇ ਪਾਕ ਪੈਗੰਬਰ ਸਲਾਤੋ ਸਲਾਮ ਦਾ ਨੱਕ ਵੀ ਜ਼ਮੀਨ 'ਤੇ ਅਤੇ ਮੱਥਾ ਵੀ ਜ਼ਮੀਨ ਉੱਤੇ। ਸਭ ਤੋਂ ਬੜੀ ਗਲਤੀ ਮੈਂ ਇੱਕ ਦਿਨ ਦੱਸੀ ਸੀ ਤੁਹਾਨੂੰ, ਸਭ ਤੋਂ ਬੜੀ ਨਮਾਜ਼ ਦੀਆਂ ਗਲਤੀਆਂ ਦੱਸਣਾ ਪਿਆ, ਅਤੇ ਸਭ ਤੋਂ ਬੜੀ ਗਲਤੀ ਇਹ ਵੀ ਜੇ ਕਿ ਜਦੋਂ ਹਦੀਸ ਸੁਣ ਲਵੋ ਮਸਲੇ ਦਾ ਪਤਾ ਲੱਗ ਜਾਏ ਅਤੇ ਫਿਰ ਅਮਲ ਨਾ ਕਰੋ, ਫਿਰ ਪੜ੍ਹੋ ਨਾ ਪੜ੍ਹੋ ਤੁਹਾਡੀ ਬਰਾਬਰ ਹੀ ਹੈ। ਜਦੋਂ ਹਜ਼ੂਰ ਦੀ ਸੁਨਤ ਦੀ ਹਦੀਸ ਨੇ ਜੇ ਮੰਨਣੀ ਨਾ, ਆਪਣੀ ਮਰਜ਼ੀ ਕਰਨੀ ਜੇ ਤਾਂ ਫਿਰ ਜਿਵੇਂ ਦੀ ਮਰਜ਼ੀ ਪੜ੍ਹੀ ਆ। ਜੇ ਮੇਰੇ ਆਕਾ ਨਾਲ ਪਿਆਰ ਹੈ ਤੇ ਮੇਰੇ ਆਕਾ ਕੀ ਫਰਮਾਉਂਦੇ ਨੇ, ਯਾਦ ਕਰ ਲਓ ਸੱਲੂ ਕਮਾਰ ਆਈ ਤੁਮੂਨੀ ਉਸਲੀ। ਅੱਲਾਹ ਅਕਬਰ। ਇੱਥੇ ਇੱਕ ਗੱਲ ਯਾਦ ਆਈ, ਜਿਹੜੇ ਲੋਕ ਆਪਣੇ ਅਕੀਦੇ ਦੀ ਤਬਲੀਗ ਕਰਦੇ ਨੇ, ਆ ਸੁਣ ਲਓ, ਸੁਨੀ ਹੋਵੇ ਭਾਬੀ ਹੋਵੇ ਸ਼ੀਆ ਹੋਵੇ, ਇੱਕ ਹਦੀਸ ਲੋਕਾਂ ਨੇ ਬੜੀ ਯਾਦ ਕੀਤੀ, ਮਨ ਕੁਨ ਤੋਂ ਮੌਲਾ ਹੋ ਫਾ ਅਲੀ ਜੁਨ ਮੌਲਾ। ਹਜ਼ੂਰ ਨੇ ਫਰਮਾਇਆ ਜਿਹੜਾ ਅਲੀ ਦਾ ਦੋਸਤ ਹੈ ਉਹ ਮੇਰਾ ਦੋਸਤ। ਹੁਣ ਇਸ ਹਦੀਸ ਨੂੰ ਇੰਨਾ ਲੋਕਾਂ ਯਾਦ ਕੀਤਾ, ਹੋਰ ਕਿਸੇ ਨੂੰ ਕੋਈ ਸ਼ੈ ਆਵੇ ਨਾ ਆਵੇ, ਆਵੇ ਨਾ ਆਵੇ, ਇਹ ਹਦੀਸ ਪੇਸ਼ ਕਰਕੇ ਲੜਾਈ ਪਾਣਗੇ ਜੀ। ਹਜ਼ੂਰ ਦੀ ਹਦੀਸ ਦਾ ਮਤਲਬ ਇਹ ਵੇ ਕਿ ਮੇਰੇ ਬਾਅਦ ਖਲੀਫਾ ਅਲੀ ਹੈ, ਮੇਰੇ ਬਾਅਦ ਖਲੀਫਾ ਅਲੀ ਹੈ। ਉਹ ਲੋਗੋ ਜੇ ਲੋਕਾਂ ਨੇ ਇਹ ਹਦੀਸ ਯਾਦ ਕੀਤੀ ਹੈ, ਕਰਵਾ ਰਹੇ ਨੇ, ਉਹ ਤੁਹਾਨੂੰ ਕੀ ਹੈ? ਤੁਸੀਂ ਵੀ ਇਹ ਹਦੀਸ ਹਰ ਜਗ੍ਹਾ 'ਤੇ, ਦੁਕਾਨ 'ਤੇ, ਬਾਜ਼ਾਰ 'ਚ, ਦਫ਼ਤਰ ਵਿੱਚ, ਆਪਣੀ ਮਜਲਿਸ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਅੰਦਰ ਇਹ ਹਦੀਸ ਤੁਸੀਂ ਵੀ ਆਮ ਕਰ ਦਿਓ ਕਿ ਮੇਰੇ ਆਕਾ ਨੇ ਫਰਮਾਇਆ ਮੁਰੂ ਅਬਾ ਬਕਰਿਲ ਮਰੂ ਅਬਾ ਬਕਰਿਲ ਫਲਯੁਸਲਿ ਬਿਨਾਸ।
ਮੁਰੂ ਅਬਾ ਬਕਰਿਨ ਐਵੀ ਯਾਦ ਕਰ ਐਵੀ ਯਾਦ ਕਰਵਾ ਮੁਰੂ ਅਬਾ ਬਕਰਿਨ ਪਲਿਓ ਸੱਲੇ ਬਿਨ ਨਾਸ ਮੇਰੇ ਪੈਗੰਬਰ ਬਿਮਾਰ ਨੇ ਆਖਰੀ ਬਿਮਾਰੀ ਹੈ ਮੇਰੇ ਆਕਾ ਦੀ ਇਸੇ ਬਿਮਾਰੀ ਅੰਦਰ ਹੀ ਦੁਨੀਆਂ ਤੋਂ ਤਸ਼ਰੀਫ ਲੈ ਜਾਂਦੇ ਨੇ ਆਖਰੀ ਅਯਾਮ ਨੇ ਆਖਰੀ ਅਯਾਮ ਦੇ ਅੰਦਰ ਹਜ਼ਰਤ ਅਬਾਸ ਵੀ ਮੌਜੂਦ ਨੇ ਹਜ਼ਰਤ ਅਰਜੁਲ ਮੁਰਤਜ਼ਾ ਵੀ ਮੌਜੂਦ ਨੇ ਉਮਰੇ ਫਾਰੂਕ ਵੀ ਮੌਜੂਦ ਨੇ ਉਸਮਾਨ ਗਨੀ ਵੀ ਮੌਜੂਦ ਨੇ ਲੇਕਿਨ ਸਾਰਿਆਂ ਦੀ ਮੌਜੂਦਗੀ ਅੰਦਰ ਮੇਰੇ ਆਕਾ ਨੇ ਫਰਮਾਇਆ ਮੁਰੂ ਅਬਾ ਬਕਰਿਲ ਫਲ ਯੁਸੱਲੀ ਬਿਨਾਸ ਲੋਗੋ ਅਬੂ ਬਕਰ ਨੂੰ ਹੁਕਮ ਦਿਓ ਲੋਗੋ ਅਬੂ ਬਕਰ ਨੂੰ ਕਵੋ ਮੇਰੇ ਮੁਸੱਲੇ ਤੇ ਖੜਾ ਹੋ ਜਾਏ ਮੁਰੂ ਅਬਾ ਬਕਰਿਲ ਫਲ ਯੁਸੱਲੀ ਬਿਨਾਸ ਇੱਕ ਇਹ ਹਦੀਸ ਯਾਦ ਕਰ ਲੈ ਤੇ ਦੂਜੀ ਇਹ ਹਦੀਸ ਵੀ ਯਾਦ ਕਰ ਲੈ ਸੱਲੂ ਕਮਾਰਾਈ ਤੁਮੂਨੀ ਉਸੱਲੀ ਇਹ ਹਦੀਸ ਕੌਣ ਬਿਆਨ ਕਰਦਾ ਹੈ ਮਾਲਕ ਬਿਨ ਹੁਵੈਰਸ ਮੇਰੇ ਪੈਗੰਬਰ ਅਲੈ ਸਲਾਮ ਦਾ ਸਿਹਾਬੀ ਹੈ ਜਿਹੜਾ 9ਵੀਂ ਹਿਜਰੀ ਮੁਸਲਮਾਨ ਹੋਇਆ ਕਿੰਨੀ ਹਿਜਰੀ ਅੱਲਾਹੁ ਅਕਬਰ ਅੱਲਾਹ 9 ਹਿਜਰੀ ਮੁਸਲਮਾਨ ਹੁੰਦੇ ਨੇ ਮੇਰੇ ਆਕਾ ਕੁਲ ਮਦੀਨੇ ਆਉਂਦੇ ਨੇ ਤੇ ਜਾ 2-2.5 ਮਹੀਨੇ ਰਹਿੰਦੇ ਨੇ ਮੇਰੇ ਆਕਾ ਫਰਮਾਉਂਦੇ ਨੇ ਮਾਲਕ ਜਾ ਹੁਣ ਆਪਣੇ ਕਬੀਲੇ ਅੰਦਰ ਜਾ ਕੇ ਤਬਲੀਗ ਕਰ ਇਹ ਮਾਲਕ ਜਨਾਬ ਮਦੀਨੇ ਅੰਦਰ ਰਹਿ ਕੇ ਆਪਣੇ ਕਬੀਲੇ ਅੰਦਰ ਜਾਂਦੇ ਨੇ ਤੇ ਸਾਲ ਗੁਜ਼ਰਨ ਤੋਂ ਬਾਅਦ 10ਵੇਂ ਹਿਜਰੀ ਹਿਜਰਤ ਦੇ 10ਵੇਂ ਸਾਲ ਵੀ ਵਾਪਸ ਮਦੀਨੇ ਆਉਂਦੇ ਨੇ 9ਵੀਂ ਹਿਜਰੀ ਅੰਦਰ ਵੀ ਬਿਆਨ ਕਰਦੇ ਨੇ ਰਾਈ ਤੁ ਰਸੂਲ ਅੱਲਾਹੀ ਸੱਲੱਲਾਹੁ ਅਲੈਹਿ ਵਸੱਲਮ ਮੈਂ ਅੱਲਾਹ ਦੇ ਨਬੀ ਨੂੰ ਵੇਖਿਆ ਜਿਸ ਵੇਲੇ ਮੇਰੇ ਆਕਾ ਨਮਾਜ਼ ਪੜ੍ਹਦੇ ਨੇ ਹੱਥ ਉਠਾਉਂਦੇ ਨੇ ਰੁਕੂ ਜਾਂਦੇ ਨੇ ਹੱਥ ਉਠਾਉਂਦੇ ਨੇ ਰੁਕੂ ਤੋਂ ਉੱਠਦੇ ਨੇ ਫਿਰ ਵੀ ਹੱਥ ਉਠਾਉਂਦੇ ਨੇ ਤੇ 10ਵੇਂ ਸਾਲ ਵੀ ਆਏ ਵੇਖਣ ਵਾਸਤੇ ਆਏ ਕਿ ਸਿਹਾਬਾ ਕਿਵੇਂ ਨਮਾਜ਼ ਪੜ੍ਹਦੇ ਨੇ ਅਤੇ 10ਵੇਂ ਸਾਲ ਵੀ ਬਿਆਨ ਕਰਦੇ ਨੇ ਕਿ ਮੈਂ ਹਜ਼ੂਰ ਨੂੰ ਵੀ ਵੇਖਿਆ ਅਤੇ ਸਿਹਾਬਾ ਨੂੰ ਵੇਖਿਆ ਸਰਦੀਆਂ ਦਾ ਮੌਸਮ ਸੀ ਅਤੇ ਸਿਹਾਬਾ ਆਪਣੀਆਂ ਚਾਦਰਾਂ 'ਚੋਂ ਹੱਥ ਕੱਢ ਕੇ ਰਫੜਜਦੈਨ ਕਰਦੇ ਸਨ ਹਦੀਸ ਨੂੰ ਛੁਪਾਉਣ ਵਾਸਤੇ ਝੂਠ ਬਾਰੇ ਝੂਠ ਨਹੀਂ ਛੁਪਦੇ ਸੋਸ਼ਲ ਮੀਡੀਆ 'ਤੇ ਇੱਕ ਮੁਫਤੀ ਸਾਹਿਬ ਦੀ ਮੈਂ ਗੱਲ ਸੁਣਦਾ ਪਿਆ ਅਤੇ ਆਉਂਦਾ ਸੀ ਪਿਆ ਸਵਾਲ ਕਿਸੇ ਨੇ ਕੀਤਾ ਵੀ ਰਫੜੀਏ ਦੈਨ ਆਉਂਦਾ ਹਾਂ ਹਾਂ ਮੱਕੇ ਮੇ ਰਸੂਲ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਰਫੜੀਏ ਦੈਨ ਕੀਆ ਕਰਤੇ ਥੇ ਮਦੀਨੇ ਮੇ ਆਪਨੇ ਛੋੜ ਦਿਆ ਥਾ ਜਾਓ ਐਸ ਹਦੀਸ ਦੇ ਮੁਕਾਬਲੇ ਅੰਦਰ ਐਸ ਮੌਲੀ ਸਾਹਿਬ ਦੀ ਗੱਲ ਨੂੰ ਲਿਆਓ ਮੁਆਜ਼ਨਾ ਕਰੋ ਕਿ ਮਦੀਨੇ ਮਾਲਕ ਬਨੋ ਵੈਰਸ ਮਦੀਨੇ ਦੀ ਗੱਲ ਕਰਦੇ ਨੇ ਪੈ ਅਤੇ ਕਿਹੜੇ ਸਾਲ ਕਰਦੇ ਨੇ ਪੈ 9ਵੇਂ ਹਿਜਰਤ ਦੇ 9ਵੇਂ ਸਾਲ ਅਤੇ 10ਵੇਂ ਸਾਲ ਤੇ ਹਜ਼ੂਰ ਦੁਨੀਆ ਤੋਂ ਚਲੇ ਗਏ ਆਖਰੀ ਸਾਲ ਮਾਲਕ ਬਿਨ ਹੁਵੈਰਸ ਮੇਰੇ ਨਬੀ ਦੀ ਨਮਾਜ਼ ਬਿਆਨ ਕਰਦੇ ਨੇ ਪੈ ਮੌਲੀ ਸਾਹਿਬ ਕਿਹੜੇ ਮਦੀਨੇ ਵਿੱਚ ਹਜ਼ੂਰ ਨੇ ਰਫੜਜਦੈਨ ਛੱਡੀ ਹੈ ਔਰ ਇੱਕ ਗੱਲ ਹੋਰ ਸੁਣ ਆ ਜਿਹੜੀ ਨਮਾਜ਼ ਹੈ ਨਾ ਇੱਥੇ ਤੁਸਾਂ ਸ਼ੁਰੂ ਕੀਤੀ ਆ ਪਾਕੋ ਹਿੰਦ ਦੇ ਅੰਦਰ ਇੱਥੇ ਬਿਲਕੁਲ ਇੱਥੇ ਹੱਥ ਬੰਨਣਾ ਜਾਓ ਹਿੰਦੁਸਤਾਨ ਅਤੇ ਪਾਕਿਸਤਾਨ ਤੋਂ ਇਲਾਵਾ ਇਰਾਕ ਅੰਦਰ ਚਲੇ ਜਾਓ ਬਗਦਾਦ ਅੰਦਰ ਚਲੇ ਜਾਓ ਇਰਾਨ ਅੰਦਰ ਚਲੇ ਜਾਓ ਕੁਵੈਤ ਅੰਦਰ ਚਲੇ ਜਾਓ ਜਿਤਨੇ ਅਰਬੀ ਮਮਾਲਕ ਨੇ ਮੁਸਲਮਾਨਾਂ ਦੇ ਕਿਸੇ ਜਗ੍ਹਾ 'ਤੇ ਕੋਈ ਬੰਦਾ ਐਵੇਂ ਨਮਾਜ਼ ਨਹੀਂ ਜੇ ਪੜ੍ਹਦਾ ਜਿਹੋ ਜਿਹੀ ਨਮਾਜ਼ ਤੁਸੀਂ ਪੜ੍ਹਦੇ ਹੋ ਇਮਾਮ ਅਬੂ ਹਨੀਫਾ ਰਹਿਮਤੁੱਲਾ ਅਲੈਹ ਦੀ ਵਜ੍ਹਾ ਨਾਲ ਲੋਕ ਇੰਝ ਨਮਾਜ਼ ਪੜ੍ਹਦੇ ਨੇ ਲੇਕਿਨ ਅੱਲਾਹੁ ਅਕਬਰ ਅੱਲਾਹ ਇਰਾਕ ਅੰਦਰ ਚਲੇ ਜਾਓ ਉਹ ਜਿਹੜੀ ਮਸਜਿਦ ਹੈ ਇਮਾਮ ਅਬੂ ਹਨੀਫਾ ਰਹਿਮਤੁੱਲਾ ਅਲੈਹ ਦੀ ਮਸਜਿਦ ਹੈ ਬਗਦਾਦ ਦੇ ਅੰਦਰ ਕੂਫੇ ਅੰਦਰ ਉੱਥੇ ਜਾ ਕੇ ਵੇਖ ਲਓ ਫੈਸਲਾ ਕਰ ਲਓ ਜੇ ਤਾਂ ਨਮਾਜ਼ ਤੁਹਾਡੇ ਵਰਗੀ ਪੜ੍ਹਦੇ ਨੇ ਤਾਂ ਅਸੀਂ ਵੀ ਤੁਹਾਡੇ ਵਰਗੀ ਪੜ੍ਹਾਂਗੇ ਅਤੇ ਜੇ ਉਹ ਨਮਾਜ਼ ਮਦੀਨੇ ਵਾਲੇ ਪਿਆਰੇ ਪੈਗੰਬਰ ਵਰਗੀ ਪੜ੍ਹਦੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਤੁਸੀਂ ਨਮਾਜ਼ ਮੇਰੇ ਪੈਗੰਬਰ ਦੇ ਖਿਲਾਫ ਪੜ੍ਹਦੇ ਹੋ ਮੇਰੇ ਪੈਗੰਬਰ ਦੇ ਤਰੀਕੇ ਦੇ ਖਿਲਾਫ ਪੜ੍ਹਦੇ ਹੋ ਫਿਰ ਆਪਣੀ ਇਸਲਾਹ ਤੁਸੀਂ ਕਰ ਲਓ ਜਾਂ ਅਸੀਂ ਕਰ ਲਈ ਅੱਲਾਹੁ ਅਕਬਰ ਅੱਲਾਹ ਮਾਲਕ ਬਿਨ ਹੁਵੈਰਸ ਅਬੂ ਹੁਮੈਦ ਸਾਦੀ
और ये गल अहनाब ते बड़े बड़े अकाबर ने ये लिखी है कि ये दो बंदे जड़ी गल बयान करते ने ना इन्हां दी गल दे मुकाबले अंदर जेड़ा बंदा दावा करता ना कि रफुलजदैन मनसूख हो गई सी उहदी कोई हैसियत नहीं। नौवीं हिजरी तो बाद अगर कोई बंदा बयान करे, दसवीं हिजरी के अंदर कोई बंदा बयान करे कि प्यारे प्यारे पैगंबर ने रुकू जाते वक्त रुकू तो उठते वक्त रफुलजदैन नहीं किया तो वह तो मनी जा सकती है, तो जे आखिरी साल सहाबी बयान कर रहे तो फिर वह मनसूख किहड़े वेले हो गई। इसकी तफसील मैं किसी वेले इंशाल्लाह पूरे दलायल तुहाड़े सामने रखांगा, दोवें दलायल सामने रखे जान तो फिर गल समझ में आती। अल्लाह अमल की तौफीक अता फरमा। अर्ज ये कर रहे सां कि सत्तां हड्डियां ते सही नक उत्ते भी सजदा करना है, मत्थे उत्ते भी, सब आते आज़म। अल्लाह के पाक पैगंबर अलैहिस्सलातु वस्सलाम नू अल्लाह ने हुक्म दिता, और ये रवायत बुखारी शरीफ केड़ी किताब अंदर, तमाम मकातबे फिकर दा इस बात उत्ते इत्तिफाक है कि कायनात के अंदर कुरान बाद कुरान मजीद तो बाद असहुल कुतुबे बाद किताब अल्लाह, अल्लाह की किताब तो बाद सब तो ज्यादा अगर दुनिया उत्ते सही किताब है तो उहदा नाम बुखारी शरीफ है। उहदा नाम की है बुखारी शरीफ। अल्लाह अकबर अल्लाह। और लोगों बात दूर चली जाए, अल्लाह दे पाक पैगंबर अलैहिस्सलाम दा फरमान और याद रखो, लोगों नहीं पता हकीकत यह है कि इस्लाम दे अंदर एक ऐसा इलम है, एक ऐसा फन है, अगर ये ना हुंदा तो इस्लाम दा हुलिया बिगड़ जांदा, कोई बात साढ़े तक ना पहुँचती। उस इलम का नाम असमाउर रिजाल है, उस फन का नाम असमाउर रिजाल है। की मतलब कि जिन्हें लोगों ने हदीस पढ़ी है, पढ़ाई है, बयान की है, उन्हों की तादाद 5 लख के करीब है। कितनी तादाद है? 5 लख के करीब उन्हां लोगों की तादाद है। और 5 लख बंदे दे बारे मुहद्दिसीन ने जस्तजू करके लिखिया कि ये ज़ईफ है, ये कमज़ोर है, ये झूठ बोलता है, इहदा हाफ़ज़ा कमज़ोर है। हर बंदे की तहकीक करन तो बाद उहदी रवायत अपनी किताब अंदर दर्ज करते ने। और ये इलम इस्लाम तो इलावा दुनिया के किसी मज़हब को नहीं है। और उन्हां विचों कोई बंदा अगर तुहाडे विच कोई बंदा गल करदा, एक बंदा मोतबर है, वह आखेगा यार मैं यह गल बयान कर, तुसी इतबार करोगे क्यों यार, ये गलत नहीं कहता, ये झूठ नहीं बोलता, इनू असा आजमाया। तो एक आदमी आके अपने कोलो गल करदा तो लोग मूँह वेख के आंदे ने झूठ बोलता। मुहद्दिसीन ने किताबां लिखियां सिर्फ असमाउर रिजाल उत्ते, 5 लख बंदे दे हालात लिखे ने, 5 लख बंदे। मेरे पैगंबर दी हदीस क्यामत तक इस तरह महफूज है जिस तरह रब दा कुरान महफूज है। मामूली बात भी किसी जगह से आ जाए, मुहद्दिसीन फौरन उहदे ते शरत लगांदे ने कि बंदा बयान करन वाला कौन है। अल्लाह दे पाक पैगंबर अलैहिस्सलाम ने फरमाया सत्तां हड्डियां ते मैनू हुक्म है कि मैं सजदा करा। अल्लाह साडी कमी दूर फरमाए। अगर किसी के अंदर एक कमी है तो हदीस की बुनियाद उत्ते इसनू दूर कर। नक जमीन ते लाजमी लाओ, नक ते मत्थे की हड्डी एक के मत्था होए तो नक लाजमी लग जाता है, एक हड्डी है। अल्लाह अमल की तौरी तौफीक अता फरमाए। उस तो बाद रुकू करन तो बाद लक सीधा करना है, इनू कहंदे ने कौमा। सजदा करन तो बाद बैठना, उनू कहंदे ने जलसा, जलसा इस्तराहत, जलसा इस्तराहत कहंदे ने। दो सजदे करन तो बाद उठना, दो सजदे करन तो बाद बैठ के उठना, इनू कहंदे ने जलसा इस्तराहत। अल्लाह दे पाक पैगंबर अलैहिस्सलाम इरशाद फरमाते ने कि
ਹਜ਼ੂਰ ਦੇ ਬਾਰੇ ਕਿ ਆਪ ਵਅਤਮਦਾ ਅਲਲ ਅਰਜ਼ ਇਜ਼ਾ ਕਾਮਾ, ਅੱਲਾ ਦੇ ਪਾਕ ਪੈਗੰਬਰ ਅਲੈਹਿ ਸਲਾਮ ਦੋ ਸਜਦੇ ਕਰਕੇ ਬੈਠਦੇ, ਫਿਰ ਸੁਮਾ ਕਾਮਾ ਫਿਰ ਖੜੇ ਹੁੰਦੇ। ਹੁਣ ਵਾਜ਼ੇ ਤੌਰ 'ਤੇ ਹਦੀਸ਼ ਹੈ, ਇਸ ਬਾਤ ਦਾ ਇਨਕਾਰ ਕੋਈ ਨਹੀਂ ਕਿ ਦੋ ਸਜਦਿਆਂ ਤੋਂ ਬਾਅਦ ਜਲਸਾ ਇਸਤਰਾਹਤ ਹੈ। ਅੱਲਾ ਦੇ ਪਾਕ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਇਸੇ ਤਰ੍ਹਾਂ ਹੀ ਉੱਠਦੇ ਸਨ। ਹੁਣ ਤਾਵੀਲ, ਤਾਵੀਲ ਕੀ ਹੈ? ਮੁਫਤੀ ਸਾਹਿਬ ਸੋਸ਼ਲ ਮੀਡੀਆ 'ਤੇ ਬੜਾ ਨਾਮ ਹੈ ਉਹਨਾਂ ਦਾ, ਉਹਨਾਂ ਕੋਲ ਕਿਸੇ ਪੁੱਛਿਆ ਜਲਸਾ ਇਸਤਰਾਹਤ ਦੇ ਬਾਰੇ, ਅਤੇ ਕਹਿੰਦੇ ਨੇ ਹਾਂ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਜਲਸਾ ਇਸਤਰਾਹਤ ਫਰਮਾਇਆ ਕਰਤੇ ਥੇ, ਯਾਨੀ ਦੋ ਸਜਦੇ ਕੇ ਬਾਅਦ ਬੈਠ ਕੇ ਫਿਰ ਉੱਠਦੇ ਸਨ, ਸਿੱਧਾ ਨਹੀਂ ਸਨ ਉੱਠਦੇ। ਲੇਕਿਨ ਨਾਲ ਮੌਲੀ ਸਾਹਿਬ ਝੂਠ ਕੀ ਬੋਲਦੇ ਨੇ, ਇਹ ਜਿਸ ਵੇਲੇ ਜਨਾਬ ਦਾ ਵਜ਼ਨ ਵੱਧ ਜ਼ਿਆਦਾ ਹੋ ਗਿਆ ਸੀ ਨਾ, ਉਦੋਂ ਬਹਿੰਦੇ ਸਨ। ਜਦੋਂ ਹਜ਼ੂਰ ਦਾ ਜਿਸਮ ਭਾਰੀ ਹੋ ਗਿਆ ਸੀ ਉਦੋਂ ਜਲਸਾ ਇਸਤਰਾਹਤ ਕਰਦੇ ਸਨ। ਚਲੋ ਇੰਨੀ ਗੱਲ ਹੀ ਮੰਨ ਲਓ। ਆ ਜਿੰਨੇ ਮੌਲਵੀ ਨੇ ਆ 6-6 ਮਾਣ ਇਹਨਾਂ ਦਾ ਵਜ਼ਨ ਹੈ, ਇਹਨਾਂ ਦਾ ਜਿਸਮ ਨਹੀਂ ਭਾਰਾ ਹੋਇਆ? ਔਰ ਸੁਨਤ ਨਾਲ ਇੰਨੀ ਦੁਸ਼ਮਣੀ, ਪੈਗੰਬਰ ਦੀ ਹਦੀਸ ਨਾਲ ਇੰਨੀ ਅਦਾਵਤ। ਅਗਰ ਚਲੋ ਨਹੀਂ ਜਵਾਨੀ ਅੰਦਰ ਜਲਸਾ ਇਸਤਰਾਹਤ ਮੰਨਦਾ ਅਤੇ ਬੁਢਾਪਾ ਹੋ ਜਾਏ ਤਾਂ ਫਿਰ ਤਾਂ ਮੰਨਣਾ, ਤਾਂ ਤੁਹਾਡੇ 'ਚੋਂ ਕੋਈ ਵੀ ਬੁੱਢਾ ਨਹੀਂ ਹੋਇਆ, ਕਿਸੇ ਮੌਲਵੀ ਦਾ ਕੋਈ ਜਿਸਮ ਭਾਰਾ ਨਹੀਂ। ਹਜ਼ੂਰ ਦਾ ਅਗਰ ਜਿਸਮ ਭਾਰਾ ਹੋ ਗਿਆ ਸੀ ਤਾਂ ਹਜ਼ੂਰ ਜਲਸਾ ਇਸਤਰਾਹਤ ਕਰਦੇ ਸਨ, ਅਤੇ ਬੁੱਢੇ ਬਾਰੇ ਤੁਸੀਂ ਵੀ ਕਰ ਲਿਆ ਕਰੋ, ਪੈਗੰਬਰ ਦੀ ਸੁਨਤ 'ਤੇ ਅਮਲ ਕਰ ਲਿਆ ਕਰੋ। ਹਦੀਸ ਦੇ ਦੁਸ਼ਮਣੀ ਕਾਹਦੀ ਜੇ, ਸੁਨਤ ਨਾਲ ਦੁਸ਼ਮਣੀ ਕਾਹਦੀ ਜੇ? ਵਅਤਮਦਾ ਅਲਲ ਅਰਜ਼ ਸੁਮਾ ਕਾਮਾ, ਮੇਰੇ ਪੈਗੰਬਰ ਜ਼ਮੀਨ 'ਤੇ ਦੋ ਸਜਦੇ ਕਰਕੇ ਬੈਠਦੇ ਫਿਰ ਆਪ ਖੜੇ ਹੋ। ਇਹਨੂੰ ਆਉਂਦੇ ਨੇ ਜਲਸਾ ਇਸਤਰਾਹਤ, ਜਲਸਾ ਹੈ ਇਸਤਰਾਹਤ। ਫਿਰ ਸਜਦੇ ਦੇ ਹਾਲਤ ਦੇ ਅੰਦਰ ਅੱਲਾ ਦੇ ਪਾਕ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਸਜਦੇ ਦੀ ਹਾਲਤ ਅੰਦਰ, ਆਬਾਦ ਗਲਤੀ ਕਰਦੇ ਨੇ ਬੱਚੇ ਜਵਾਨ ਬੁੱਢੇ, ਸਜਦੇ ਗਿਆ ਦੋਵੇਂ ਪੈਰ ਜ਼ਮੀਨ ਤੋਂ ਉੱਤੇ, ਜ਼ਮੀਨ 'ਤੇ ਪੈਰ ਹੀ ਨਹੀਂ ਹੁੰਦੇ। ਹਾਲਾਂਕਿ ਅੰਮਾ ਐਸ਼ਾ ਸਿੱਦੀਕਾ ਤਜਬਾ ਤਾਹਿਰਾ ਰਜ਼ੀ ਅੱਲਾਹੁ ਤਾਲਾ ਅਣਹਾ ਬਿਆਨ ਕਰਦੀਆਂ ਨੇ ਕਿ ਮੈਂ ਇੱਕ ਦਿਨ ਵੇਖਿਆ ਕਿ ਮੇਰੇ ਪਿਆਰੇ ਪੈਗੰਬਰ ਬਿਸਤਰੇ 'ਤੇ ਮੌਜੂਦ ਨਹੀਂ, ਮੈਂ ਦੇਖਿਆ ਕਿ ਮੇਰੇ ਆਕਾ ਹਨੇਰੇ ਅੰਦਰ ਨਮਾਜ਼ ਪੜ੍ਹਦੇ ਨੇ ਪਏ, ਅਤੇ ਮੈਂ ਇਸ ਤਰ੍ਹਾਂ ਹੱਥ ਮਾਰਿਆ, ਆਪ ਸਜਦੇ ਅੰਦਰ ਗਏ ਹੋਏ ਸਨ ਅਤੇ ਸਜਦੇ ਅੰਦਰ ਆਪ ਦੀਆਂ ਦੋਵੇਂ ਅੱਡੀਆਂ ਆਪਸ ਦੇ ਅੰਦਰ ਮਿਲੀਆਂ ਹੋਈਆਂ ਸਨ, ਆਪ ਦੀਆਂ ਦੋਵੇਂ ਪੈਰਾਂ ਦੀਆਂ ਦੋਵੇਂ ਅੱਡੀਆਂ ਆਪਸ ਦੇ ਅੰਦਰ ਮਿਲੀਆਂ ਹੋਈਆਂ ਸਨ, ਔਰ ਆਪ ਦੇ ਉਂਗਲਾਂ ਪੈਰਾਂ ਦੀਆਂ ਉਂਗਲੀਆਂ ਦਾ ਰੁੱਖ ਜਿਹੜਾ ਸੀ ਉਹ ਕਿਬਲੇ ਵੱਲ ਸੀ। ਉਂਗਲਾਂ ਦਾ ਰੁੱਖ ਕਿੱਧਰ ਸੀ? ਉਹ ਦੋਹਰੀਆਂ ਹੋਣਗੀਆਂ ਤਾਂ ਕਿਬਲੇ ਵੱਲ ਹੋਏਗਾ ਨਾ, ਅਤੇ ਜੇ ਪੈਰ ਉਂਝੀ ਜ਼ਮੀਨ ਤੋਂ ਚੁੱਕ ਛੱਡੋ ਤਾਂ ਫਿਰ ਕਿਬਲੇ ਵੱਲ ਕਿਵੇਂ ਹੋਏਗਾ? ਸਜਦੇ ਦੀ ਹਾਲਤ ਅੰਦਰ ਦੋਵੇਂ ਅੱਡੀਆਂ ਆਪਸ ਅੰਦਰ ਪੈਰ ਮਿਲੇ ਹੋਣੇ ਚਾਹੀਦੇ ਨੇ, ਪੈਰਾਂ ਦਾ ਰੁੱਖ ਜਿਹੜਾ ਉਹ ਕਿਬਲੇ ਵੱਲ ਹੋਣਾ ਚਾਹੀਦਾ। ਫਿਰ ਦੋ ਸਜਦਿਆਂ ਦੇ ਦਰਮਿਆਨ ਦੁਆ ਨਾ ਪੜ੍ਹਨਾ ਇਹ ਵੀ ਆਮ ਗਲਤੀ ਹੈ, ਲੋਕ ਸਮਝਦੇ ਨੇ, ਕਿਉਂਕਿ ਆਮ ਤੌਰ 'ਤੇ ਰਿਵਾਜ ਹੈ, ਜਿਹੜੀ ਨਮਾਜ਼ ਦਾ ਰਿਵਾਜ ਪੈ ਗਿਆ, ਆਮ ਤੌਰ 'ਤੇ ਰਿਵਾਜ ਜਿਹੜੀ ਸ਼ਾਇਦ ਪੈ ਗਿਆ, ਜ਼ਰੂਰੀ ਨਹੀਂ ਕਿ ਉਹ ਸੱਚੀ ਹੋਵੇ। ਅੱਲਾ ਦੇ ਪਾਕ ਪੈਗੰਬਰ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਅਲਿਹੀ ਵਸੱਲਮ ਦੀ ਹਦੀਸ ਮੁਬਾਰਕ ਹੈ, ਅਤੇ ਰਵਾਇਤ ਕਰਨ ਵਾਲੇ ਅਬਦੁੱਲਾ ਬਿਨ ਅਬਾਸ ਨੇ। ਰਵਾਇਤ ਕਰਨ ਵਾਲੇ ਕੌਣ ਨੇ? ਹਜ਼ਰਤ ਅਬਾਸ ਦੇ ਬੇਟੇ, ਮੇਰੇ ਪੈਗੰਬਰ ਦੇ ਚਾਚੇ ਦੇ ਪੁੱਤਰ ਹਜ਼ਰਤ ਅਬਦੁੱਲਾ ਇਬਨ ਅਬਾਸ ਰਜ਼ੀ ਅੱਲਾਹ ਤਾਲਾ ਅਨਹੁ ਬਿਆਨ ਕਰਦੇ ਨੇ ਕਿ ਅੱਲਾ ਦੇ ਪਾਕ ਪੈਗੰਬਰ ਅਲੈਹਿ ਸਲਾਤ ਵਸਲਾਮ ਦੋਵਾਂ ਸਜਦਿਆਂ ਦੇ ਦਰਮਿਆਨ ਪੜ੍ਹਿਆ ਕਰਦੇ ਸਨ, ਅੱਲਾਹੁਮਾ ਫਿਰਲੀ ਵਰਹਮਨੀ ਵਜਬੁਰਨੀ ਵਾਹਦੀਨੀ ਵਰਜ਼ੁਕਨੀ, ਇਹ ਅੱਲਾ ਮੇਰੀ ਬਖਸ਼ਿਸ਼ ਵੀ ਕਰ ਦੇ, ਮੇਰੇ 'ਤੇ ਰਹਿਮਤ ਵੀ ਕਰ ਦੇ, ਅੱਲਾ ਮੇਰੇ ਤੋਂ ਦਰਗੁਜ਼ਰ ਵੀ ਫਰਮਾ ਦੇ, ਅੱਲਾ ਮੈਨੂੰ ਰਿਜ਼ਕ ਅਤਾ ਫਰਮਾ। ਦੋ ਸਜਦਿਆਂ ਦੇ ਦਰਮਿਆਨ ਅੱਲਾ ਦੇ ਪਾਕ ਪੈਗੰਬਰ ਦੁਆ ਪੜ੍ਹਦੇ ਸਨ।
ਪੈਗੰਬਰ ਦੀ ਸੁਨਤ ਅਮਲ ਕਰੋ, ਛੋੜੋ, ਵਕਤ ਦਿਓ ਥੋੜ੍ਹਾ ਜਿਹਾ, ਘਰ ਵਿੱਚ ਬੁਖਾਰੀ ਸ਼ਰੀਫ ਖਰੀਦ ਕੇ ਰੱਖੋ, ਮੇਰੇ ਪੈਗੰਬਰ ਦੀ ਹਦੀਸ ਖਰੀਦ ਕੇ ਰੱਖੋ, ਮੇਰੇ ਪੈਗੰਬਰ ਦੇ ਕੁਰਾਨ ਕਰੀਮ ਦੀ ਤਫਸੀਰ ਉਠਾ ਕੇ ਆਪਣੇ ਘਰ ਵਿੱਚ ਰੱਖੋ। ਇਖਤਲਾਫ ਚੋਂ ਨਿਕਲ ਜਾਓਗੇ, ਝਗੜਿਆਂ ਚੋਂ ਨਿਕਲ ਜਾਓਗੇ। ਆ ਵੇਖਦੇ ਹੋ ਨਾ, ਲੋਕ ਗੱਲਾਂ ਕਰਦੇ ਨੇ ਕਿ ਤੁਸੀਂ ਵਹਿੰਦਿਆਂ ਵਹਿੰਦੇ ਹੀ ਬਦਲ ਜਾਂਦੇ ਹੋ, ਕਿ ਆ ਬੰਦਾ ਨਮਾਜ਼ ਕਿਵੇਂ ਪੜ੍ਹਨ ਲੱਗ ਪਿਆ, ਉਹ ਚੰਗਾ ਪੜ੍ਹਾ ਸੀ ਤੇ ਇੰਝ ਪੜ੍ਹਦਾ ਸੀ ਤੇ ਹੁਣ ਇੰਝ ਕਿਵੇਂ ਪੜ੍ਹਨ ਲੱਗ ਪਿਆ। ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ, ਉਹਦਾ ਤਾਲੁਕ ਹਦੀਸ ਰਸੂਲ ਨਾਲ ਹੋ ਗਿਆ, ਉਹਦਾ ਤਾਲੁਕ ਤਹਿਕੀਕ ਨਾਲ ਹੋ ਗਿਆ। ਜਿਹੜਾ ਹੱਕ ਲੱਭਣ ਲੱਗ ਪਵੇ, ਮੈਨੂੰ ਕਾਬਾ ਦੇ ਰੱਬ ਦੀ ਕਸਮ ਹੈ, ਰੱਬ ਉਹਨੂੰ ਹੱਕ ਜ਼ਰੂਰ ਅਤਾ ਕਰ ਦਿੰਦਾ। ਜਿਹੜਾ ਹੱਕ ਲੱਭ ਲਵੇ, ਰੱਬ ਉਹਨੂੰ ਹੱਕ ਅਤਾ ਕਰ ਦਿਓ, ਤਹਿਕੀਕ ਕਰੋ, ਦਿਓ ਟਾਈਮ। ਕਿਤਾਬਾਂ ਛਪੀਆਂ, ਨੈੱਟ 'ਤੇ ਰਿਸਰਚ ਕਰੋ। ਹੁਣ ਤਾਂ ਇੰਨਾ ਆਸਾਨ ਹੈ, ਨੈੱਟ 'ਤੇ ਗੰਦ ਵੇਖਣ ਦੀ ਬਜਾਏ ਰਿਸਰਚ ਕਰ, ਨੈੱਟ ਖੋਲ, ਉਹਦੇ 'ਤੇ ਸਿਰਫ ਲਿਖ ਅਰਬੀ ਦੇ ਅੰਦਰ, ਰਾਫਾ ਆਯਦੈ ਹੈ, ਕੀ ਹੈ, ਕੀ ਲਿਖਣਾ ਹੈ, ਚਲੋ ਰਫੁਲ ਯਦੈਨ ਹੀ ਲਿਖ ਦਿਓ, ਰਫੁਲ ਯਦੈਨ ਲਿਖ, ਤੇਰੇ ਸਾਹਮਣੇ 400 ਹਦੀਸ ਮੇਰੇ ਪੈਗੰਬਰ ਦੀ ਰਫੁਲ ਯਦੈਨ ਦੀ ਸਾਹਮਣੇ ਆ ਜਾਏਗੀ। ਰਫਾ ਇੰਨੀ ਰਿਸਰਚ ਆਸਾਨ ਹੈ, ਲੇਕਿਨ ਸਾਨੂੰ ਵਕਤ ਨਹੀਂ ਮਿਲਦਾ। ਸਾਨੂੰ ਵਕਤ ਮਿਲਦਾ ਚੁਗਲੀਆਂ ਦਾ, ਗੀਬਤ ਦਾ, ਬਹੁਤਾਨਬਾਜ਼ੀ ਦਾ, ਕਿਸੇ ਦਾ ਹੱਕ ਖਾਣ ਦਾ, ਹਦੀਸ ਪੜ੍ਹਨ ਦਾ ਸਾਡੇ ਕੋਲ ਕੋਈ ਵਕਤ। ਅੱਲਾਹੁ ਅਕਬਰ ਅੱਲਾਹ, ਔਰ ਅੱਲਾਹ ਦੇ ਪਾਕ ਪੈਗੰਬਰ ਮੁਹੰਮਦ ਰਸੂਲ, ਆਖਰੀ ਬਾਤ ਸੁਣ ਲਓ। ਨਮਾਜ਼ ਖਤਮ ਹੋਣ ਤੋਂ ਬਾਅਦ ਲੋਕ ਗਲਤੀ ਕੀ ਕਰਦੇ ਨੇ, ਫੌਰਨ ਆਪਣੀ ਜਗ੍ਹਾ ਛੱਡ ਦਿੰਦੇ ਨੇ। ਨਮਾਜ਼ ਖਤਮ ਹੋਈ, ਇੰਝ ਲੱਗਦਾ ਥੱਲੇ ਕੋਈ ਕੋਲੇ ਪੈ ਨੇ, ਭੱਜਣ ਦੀ ਕਰਦੇ ਨੇ। ਅੱਲਾਹ ਦੇ ਪਾਕ ਪੈਗੰਬਰ ਮੁਹੰਮਦ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਅਲਿਹੀ ਵਸੱਲਮ ਫਰਮਾਉਂਦੇ ਨੇ ਕਿ ਨਮਾਜ਼ੀ ਨਮਾਜ਼ ਪੜ੍ਹ ਕੇ ਆਪਣੀ ਜਗ੍ਹਾ 'ਤੇ ਬੈਠਾ ਰਹੇ, ਤੁਸੱਲੀ ਅਲੈਹਿ ਅਲਮਲਾਇਕਾ, ਅੱਲਾਹ ਦੇ ਫਰਿਸ਼ਤੇ ਉਹਦੇ ਵਾਸਤੇ ਰਹਿਮਤ ਦੀਆਂ ਦੁਆਵਾਂ ਕਰਦੇ। ਮਾਲਮ ਯੁਹਦਿਸ ਮਾਲਮ ਯੁਹਦਫੀ ਹੈ, ਜਦ ਤੱਕ ਉਹਦਾ ਵੁਜ਼ੂ ਨਹੀਂ ਟੁੱਟਦਾ, ਜਦ ਤੱਕ ਵੁਜ਼ੂ ਤੋੜ ਕੇ ਫਰਿਸ਼ਤਿਆਂ ਨੂੰ ਤਕਲੀਫ ਨਹੀਂ ਪਹੁੰਚਾਉਂਦਾ, ਜਿਹੜੀ ਜਗ੍ਹਾ 'ਤੇ ਨਮਾਜ਼ ਪੜ੍ਹੀ ਸੂ ਉਸ ਜਗ੍ਹਾ 'ਤੇ ਬੈਠ ਕੇ ਜਦ ਤੱਕ ਦੁਆ ਕਰਦਾ ਰਹੇਗਾ, ਅੱਲਾਹ ਦੇ ਫਰਿਸ਼ਤੇ ਇਹਦੇ ਵਾਸਤੇ ਰਹਿਮਤ ਦੀਆਂ ਦੁਆਵਾਂ ਕਰਦੇ ਰਹਿਣਗੇ। ਉਹ ਸਮਝ ਆਈ ਜੇ? ਕੋਈ ਸਮਝ ਨਹੀਂ ਆਈ, ਮੈਨੂੰ ਤਾਂ 25-30 ਸਾਲ ਹੋ ਗਏ ਨੇ ਸੁਣਾਉਂਦਿਆਂ, ਮੈਨੂੰ ਤਾਂ ਨਹੀਂ ਸਮਝ ਆਈ ਕਿ ਕਿਸੇ ਇੱਕ ਨੂੰ ਵੀ ਸਮਝ ਆਵੀ। ਮੈਂ ਤਾਂ ਅਜੇ ਨਮਾਜ਼ ਖਤਮ ਕਰਨਾ ਅਤੇ ਮੇਰੇ ਨਮਾਜ਼ੀ ਜੁੱਤੀਆਂ ਵਾਲੀ ਜਗ੍ਹਾ 'ਤੇ ਹੁੰਦੇ ਨੇ। ਇੰਨੀ ਕਾਲ ਫਰਿਸ਼ਤਿਆਂ ਦੀ ਦੁਆ ਹਾਸਲ ਕਰ ਲਓ, ਛੋੜੋ, ਨਮਾਜ਼ ਵਾਸਤੇ ਟਾਈਮ ਦਿਓ, ਆਪਣੀ ਬਖਸ਼ਿਸ਼ ਵਾਸਤੇ ਦੁਆ ਕਰੋ, ਕਮ ਅਜ਼ ਕਮ ਕੁਛ ਨਹੀਂ। ਨਮਾਜ਼ ਤੋਂ ਬਾਅਦ ਇਸ ਦੁਆ ਨੂੰ ਹਿੱਸਾ ਸਮਝ ਲਿਆ ਕਿ ਇਮਾਮ ਸਾਹਿਬ ਦੁਆ ਮੰਗਦੇ ਨੇ ਕਿ ਨਹੀਂ, ਔਰ ਦੁਆ ਨਮਾਜ਼ ਦਾ ਹਿੱਸਾ ਨਹੀਂ ਔਰ ਨਾ ਹੀ ਇਹ ਪੈਗੰਬਰ ਦਾ ਤਰੀਕਾ ਹੈ। ਹਾਂ, ਨਮਾਜ਼ ਤੋਂ ਬਾਅਦ ਤੁਸੀਂ ਪੜ੍ਹੋ, ਆਪਣੀ ਦੁਆ ਮੰਗੋ, ਤਨਹਾਈ ਅੰਦਰ ਮੰਗੋ, ਇਕੱਲੇ ਮੰਗੋ, ਹਦੀਸ ਅੰਦਰ ਸਹੀ ਤਰੀਕਾ ਹੈ, ਕਮ ਅਜ਼ ਕਮ ਹੋਰ ਕੁਛ ਨਹੀਂ। ਨਮਾਜ਼ ਤੋਂ ਬਾਅਦ ਇਹ ਅਜ਼ਕਾਰ ਕਰੋ, 33 ਦਫਾ ਸੁਬਾਨ ਅੱਲਾ, 33 ਦਫਾ ਅਲਹਮਦੁਲਿਲਾ, 34 ਮਰਤਬਾ ਅੱਲਾਹੁ ਅਕਬਰ, ਦਰੂਦ ਸ਼ਰੀਫ 10 ਮਰਤਬਾ ਪੜ੍ਹੋ, ਦੁਆਵਾਂ ਪੜ੍ਹੋ, ਕੋਈ 5-7 ਮਿੰਟ ਆਪਣੀ ਜਗ੍ਹਾ 'ਤੇ ਬੈਠ ਕੇ ਦੁਆ ਕਰਕੇ ਤਸੱਲੀ ਦੇ ਨਾਲ, ਸਕੂਨ ਦੇ ਨਾਲ ਨਿਕਲੋ। ਤੁਸੀਂ ਇੰਤਜ਼ਾਰ ਕਰਨਾ ਹੁੰਦਾ ਕਿ ਮੌਲੀ ਸਾਹਿਬ ਦੁਆ ਮੰਗਦੇ ਨੇ, ਮੌਲੀ ਸਾਹਿਬ ਦੁਆ ਮੰਗੀ ਅਤੇ ਉਹਨਾਂ ਦੀ ਅਜੇ ਅੱਧ ਵਿੱਚ ਹੀ ਹੈ ਅਤੇ ਤੁਹਾਡੀ ਉੱਥੇ ਜੁੱਤੀਆਂ ਦੀ ਜਗ੍ਹਾ 'ਤੇ। ਔਰ ਨਾਰਾਜ਼ਗੀ ਵਾਲੀ ਕੋਈ ਬਾਤ ਨਹੀਂ, ਜਿਹੜੀ ਬਾਤ ਸਮਝਾਉਣਾ ਚਾਹੁੰਦਾ ਤਵੱਜੋ ਕਰੋ। ਸੱਲੂ ਕਮਾਰਾ ਆਈ ਤੁਮੂਨੀ ਉਸੱਲੀ, ਹਦੀਸ ਯਾਦ ਰਹੇਗੀ ਦੋਸਤ, ਹਦੀਸਾਂ ਮੈਂ ਤੁਹਾਨੂੰ ਕਹਿ ਯਾਦ ਕਰਨੀਆਂ ਜੇ, ਬੱਚੇ ਵੀ ਯਾਦ ਕਰਨਗੇ ਅਤੇ ਬੜੇ ਵੀ ਯਾਦ ਕਰਨਗੇ। ਪਹਿਲੀ ਹਦੀਸ, ਮੁਰੂ ਅਬਾ ਬਕਰਿਨ ਫਲ ਯੁਸੱਲੇ ਬਿਨਾਸ, ਜਿਵੇਂ ਅਬੂ ਬਕਰ ਦੀ ਦੁਸ਼ਮਣੀ ਘਰ ਘਰ ਹੈ ਨਾ, ਉਹ ਅਬੂ ਬਕਰ ਦੀ ਮੁਹੱਬਤ ਦੇ ਨਾਰੇ ਵੀ ਘਰ ਘਰ ਵੱਜਣੇ ਚਾਹੀਦੇ ਨੇ। ਸਾਡੇ ਭੋਲੇ ਲੋਕਾਂ ਨੂੰ ਨਹੀਂ ਪਤਾ, ਅਕਲ ਹਜ਼ਰਤ ਅਬੂ ਬਕਰ ਸਦੀਕ ਦੀ ਵਫਾਤ ਦਾ ਦਿਨ ਸੀ ਅਤੇ ਲੋਕਾਂ ਆਖਿਆ ਜੀ ਸਾਡੇ ਘਰ ਆਇਆ ਜੇ, ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਲੰਗਰ ਪੱਕਾ ਹੈ। ਅਤੇ ਸਾਡੇ ਸੁੰਨੀ ਭਰਾ
ਲੰਗਰ ਖਾਣ ਵਾਸਤੇ ਟੁਰ ਜਾਣ। ਲੇਕਿਨ ਉਹਨਾਂ ਨਹੀਂ ਪਤਾ ਹਕੀਕਤ ਕੀ ਹੈ। ਇੱਧਰ ਅਬੂ ਬਕਰ ਦੀ ਪਦਾ ਵਫਾਤ ਦਾ ਦਿਨ ਹੈ, ਖਾਣਾ ਪਕਾ ਕੇ ਖੁਸ਼ੀਆਂ ਮਨਾਉਂਦੇ ਨੇ। ਉੱਧਰ ਇਮਾਮ ਹਜ਼ਰਤ ਅਮੀਰ ਮੁਆਵਿਆ ਦੀ ਵਫਾਤ ਦਾ ਦਿਨ ਹੈ, ਉੱਦਣ ਯੌਮੇ ਗਦੀਰ ਮਨਾ ਕੇ ਕੁੰਡੇ ਭਰਦੇ ਨੇ। ਉਹ ਖੁਸ਼ੀਆਂ ਮਨਾਉਂਦੇ ਨੇ, ਖਾਣੇ ਪਕਾਉਂਦੇ ਨੇ। ਅਬੂ ਬਕਰ ਦੀ ਵਫਾਤ ਵਾਲੇ ਦਿਨ, ਅਮੀਰ ਮੁਆਵਿਆ ਦੀ ਵਫਾਤ ਵਾਲੇ ਦਿਨ ਸਾਨੂੰ ਇੰਨਾ ਹੀ ਪਤਾ ਕਿ ਅਸੀਂ ਫਲਾਮ ਹਾਂ, ਅਸੀਂ ਫਲਾਮ ਹਾਂ, ਅਸੀਂ ਫਲਾਮ। ਯਾਦ ਕਰ ਲਓ, ਮੁਰੂ ਅਬਾ ਬਕਰ, ਕਰੋ ਪੜ੍ਹੋ, ਮੁਰੂ ਮੁਰੂ ਪੜ੍ਹੋ, ਮਰੋ ਨਹੀਂ, ਮੁਰੂ ਮੁਰੂ ਹੁਕਮ ਕਰੋ ਅਬਾ ਬਕਰ ਅਬੂ ਬਕਰ ਨੂੰ, ਫਲਿਓ ਸੱਲੇ ਬਿਨਾਸ, ਅਬੂ ਬਕਰ ਨੂੰ ਹੁਕਮ ਦਿਓ ਮੇਰੇ ਮੁਸੱਲੇ ਤੇ ਖਲੋ ਕੇ ਨਮਾਜ਼ ਪੜ੍ਹਾਏ, ਘਰ ਘਰ ਪਹੁੰਚਾ ਦਿਓ। ਮੁਰੂ ਅਬਾ ਬਕਰ ਫਲਿਓ ਸੱਲੇ ਬਿਨਾਸ, ਛੱਡ ਦੇ ਲੰਮੀਆਂ ਚੌੜੀਆਂ ਕਿਤਾਬਾਂ। ਇੱਕੋ ਹੀ ਗੱਲ ਪੁੱਛੀ ਲੋਗੋ, ਜਦੋਂ ਮੇਰੇ ਪੈਗੰਬਰ ਨੇ ਇਹ ਫਰਮਾਇਆ ਸੀ ਅਬੂ ਬਕਰ ਨੂੰ, ਅਬੂ ਬਕਰ ਮੇਰੇ ਮੁਸੱਲੇ ਤੇ ਖਲੋਵੇ, ਅਲੀ ਕਿੱਥੇ ਸਨ? ਜਦੋਂ ਮੇਰੇ ਪੈਗੰਬਰ ਨੇ ਫਰਮਾਇਆ ਸੀ ਅਬੂ ਬਕਰ ਮੇਰੇ ਮੁਸੱਲੇ ਤੇ ਖਲੋਵੇ, ਅਬੂ ਬਕ ਉਮਰ ਉਮਰ ਉਸਮਾਨ ਕਿੱਥੇ ਸਨ? ਹਸਨੋ ਹੁਸੈਨ ਕਿੱਥੇ ਸਨ? ਅਬਦੁੱਲਾ ਬਿਨ ਅਬਾਸ ਕਿੱਥੇ ਸਨ? ਅਬਾਸ ਕਿੱਥੇ ਸਨ? ਹਮਜ਼ਾ ਕਿੱਥੇ ਸਨ? ਉਹ ਸਾਰੇ ਦੇ ਸਾਰੇ ਸਿਆਪੀ ਮੌਜੂਦ ਸਨ। ਇਹਦੇ ਬਾਵਜੂਦ ਫਰਮਾਇਆ ਮੁਰੂ ਅਬਾ ਬਕਰ ਫਲਿਓ ਸੱਲੇ ਬਿਨਾਸ, ਤੇ ਦੂਸਰੀ ਹਦੀਸ ਇਹ ਯਾਦ ਕਰਨੀ, ਸੱਲੂ ਕਮਾਰ ਆਈ ਤੁਮੂਨੀ ਉਸੱਲੀ, ਸੱਲੂ ਕਮਾਰ ਆਈ ਤੁਮੂਨੀ ਉਸੱਲੀ। ਹਜ਼ੂਰ ਫਰਮਾਉਂਦੇ ਨੇ ਲੋਕੋ ਨਮਾਜ਼ ਉਵੇਂ ਪੜ੍ਹੋ ਜਿਵੇਂ ਮੈਂ ਪੜ੍ਹ ਕੇ ਵਿਖਾਈ ਹੈ। ਅੱਲਾ ਅਮਲ ਦੀ ਤੋਫੀਕ ਦੇ।